हाँ जी, वेलकम जी। आप सब दा पंजाबी मिर्च चैनल के उत्ते सब वीर भैणों का बजुर्गों का बहुत बहुत स्वागत है जी। लैके हाजिर हैं 1 मार्च दीयां नवी अपडेट्स। तो वीडियो एंड तक पूरी वीरो जरूर सुनियो ताकि तुम सारी इनफॉर्मेशन जी पता लग जाए। तो आओ देखते हैं नवी अपडेट्स जी वीरो। गिनती अज की हाले तक अपडेट जी नहीं हुई हैगी। इस वक्त 6 बजे का टाइम हो चुका है तो गिनती की अपडेट हाले तक नहीं आई। तो जेकर रिकॉर्ड करते समय आ गई तो आप तुम फिर अगर अपडेट दे दें। सो इस तो बाद गल करते हैं जी आप अगलिया अपडेट्स की। जिहड़ियां सब तो इस वक्त ज़्यादा अपडेट्स आ रही है जी लड़ाई नूं लैके आ यूक्रेन ते रशिया की जी लड़ाई लगी हुई इहनूं लैके अपडेट्स आ रही। तो फिलहाल एक नवी अपडेट के पता लगे जी भी 406 जिहड़े लोग जिहड़े सिविल जिहड़े लोग उन्हां दी जिहड़ी जान चली गई है। तुहानूं आपां कल रात वाली जिहड़ी वीडियो से भी दस्सिया सीगा भी काफ़ी एक वड्डा जिहड़ा अटैक होया आ रशिया दे वल्लों कल कीता गया सीगा जिहदे विच दस्सिया सीगा आपां भी हले उहदे विच इह बंदिआं दी अपडेट नहीं आई सी। तो इहदे विच काफ़ी जिहड़े टोटल जिहड़े बंदे आ हुण तक 406 लोगों की जान चली गई है। इस तो अलावा लगातार अपडेट्स आई हैं। एक होर अपडेट के एक शहर है जिहड़ा है जी उत्थे दा नाम हैगा तेरेखौफ शहर का नाम आ। तो ये एक बहुत ही जी माड़ी घटना कह सकते हैं हॉरीबल घटना जी वापरी आ। ये बेसिकली एक फैमिली सी जिहदे विच तकरीबन 4 बंदे से जिहड़े कि पानी लैन गए आ बाहर। तो वह पानी लैन जदों गए आ तो उन्होंने जी उत्थे जाके जान चली गई। इस तो अलावा एक फैमिली सी जिहदे विच 2 अडल्ट सीगे ते 3 बच्चे सीगे। उन्होंने कार नूं जिहड़ी आ अग लग गई मिसाइल डिगी उत्तों जो कुछ भी होया बंब उहदे करके वह कार दे विच जिहड़ी सारी फैमिली सी जल के राख हो गई। जिहड़े मिसाइल का हमला होया इहदे विच टोटल जिहड़े 9 बंदिआं दी जिहड़ी आ जान चली गई इस शहर दे विच जिथे हमला होया ते बाकी 37 जिहड़े लोग इहनां दे जख्मी होए आ। इस तों बाद जिहड़े उत्थे दे प्रेजिडेंट आ यूक्रेन दे ज़ेलेंस्की उन्होंने एक डेकरेट तों अज साइन कीता आ जिहदे विच उन्होंने टैंपरेरी तौर ते जिहड़ा एक जिहड़ा वीज़ तों हुंदा जिहड़ा वीज़ा हुंदा आ इनग्रैस होता एंट्री वास्ते उन्होंने ब्लॉक कर दिता गया है किसी भी बाहरले बंदे वास्ते। तो इस तो अलावा बाकी USA का भी उत्ते वड्डा जिहड़ा बयान आया USA ने जिहड़ी यूक्रेन है उन्होंने हुण जिहड़ा समझौता किया जिहदे विच उन्होंने दस्सिया वी असीं तुहानूं ज़्यादा आर्मी देवांगे तो बाकी जो भी रूस के उत्ते असीं कार्रवाई करनी आ वह भी तुहाडे नाल करांगे। तो आर्मी तुहानूं जिहड़ी आर्मी मतलब दूजी आर्मी नहीं हैगी हथियारां दी गल कर रहे आर्मी इटालियन दे विच हथियारां नूं कहिंदे आ। तो आर्मी जी हथियार जोड़े एमू जोड़ा है वह ज़्यादा देने है। इस तो बाद अगली अपडेट के हिसाब से कैनेडा तो यह अपडेट आ रही है जी। कैनेडा ने जोड़े उत्तर ट्रूडो जोड़े है उन्होंने एक नव फैसला लिया है जी G7 ग्रुप आ कंट्रीज कैनेडा पहली कंट्री बनी है जिद ने एक फैसला लिया भी रशिया के कोलों असी पेट्रोल जोड़ा नहीं लेना। हूँ तक जो रशिया के कोलों हर साल कैनेडा $550 मिलियन जो पेट्रोल आ वो लेंदा आ तो हूँ जोड़ा इन पक्के तौर पर कह रहे भी असी बैन कर देना पेट्रोल रशिया को नहीं लेना तो कोई भी असी हथियार या कुछ होर जो ट्रेड है नहीं करना। अगली अपडेट के हिसाब से गल करिए जी रशिया के हूँ इस वक्त एक नव जो चैन उत्थे तैयार किया कैसे कानून आप कह जिदे जोड़ा भी बंदा जोड़ा है जी इस लड़ाई के उत्ते फेक न्यूज़ देगा इस लड़ाई के उत्ते फेक न्यूज़ कोई टीवी चैनल देगा या कोई रेडियो से बह के गल करेगा या कोई यूट्यूब उत्ते गल करेगा उन्होंने 15 साल की जी जेल करनी है रशिया दे विच जे कोई ये काम करता आ क्योंकि ये फेक न्यूज़ का काम इस वक्त काफ़ी ज़्यादा चल पाया आ। तो यूट्यूब उत्ते भी काफ़ी चैनल ऐसे आ जिहड़े बहुत फेक न्यूज़ तुहानूं मिल रही है। एक तो चैनल जिहड़े हुंदे आ रियल चैनल हुंदे आ उहदे उत्ते फिर भी फेक न्यूज़ नहीं आउंदियां। एक चैनल जिहड़े आ उहनां ते फेक न्यूज़ तुहानूं काफ़ी मिल जांदियां। तो बाकी जो साडा चैनल सुनते हैं उन्होंने ये चीज़ का पता आ भी साडी जिहड़ी चैनल की गरंटी हुंदी आ भी जिहड़ी खबर तुहानूं आपां दस्सी दी आ वह खबर रियल हुंदी आ। सो असी अज तक कोई भी जी फेक न्यूज़ नहीं दसी ना ही कोई अपने वालों कोई गल की है जो भी खबर सीधी जी क्रिस्टल क्लीयर तुम आप दई दी। इस तो बाद चलते हैं अगली अपडेट के वल रशिया की तुम गल करिए तो जी रशिया की मिलटरी जी है जी उपरों एक इमेजन जी शेयर की गई सैटेलाइट के राही रशिया का एक काफ़ी व्डा मिलटरी जो कॉनवॉय जोड़ा आ वो आ रहा है जेडे शहर है कीव वो वालों। तो यदि जी लंबाई है 60 किलोमीटर लंबी जीडिया गड्डिया आ रही लगातार मतलब कि 60 किलोमीटर लंबी लाइन के टैंक वगैरह उन्होंने हथियार दी गड्डिया ट्रक वगैरह जिन्हें भी मिलटरी के बेस हैगा सारा वह अगे बढ़ रहा है रशिया यूक्रेन के जी कैपिटल है कीव के वल। तो हालांकि कल जरा इन्हों का एक समझौता होया गल कही गई सी सिविल लोगों के उत्ते अटैक ना किए जाए पर आप तुम्हें कल दस्या सीगा भी रशिया कर सकता आ कोई ये कोई पक्की गरंटी वाली गल नहीं गी। सो उही गल हुई है जी यूक्रेन के पार्लियामेंट जोड़े उन्होंने अज एक शिकायत लगाई है UNO दे विच भी उन्होंने कहा भी असी जी समझौता उन्होंने नाल कीता आ समझौते करन तों बाद जिहड़े साडे उत्ते एयर स्ट्राइक्स कीतियां वो ज़्यादा भारी कीतियां गईयां साडी ज़्यादा नुकसान पहुँचाया जा रहा हुण सानूं। तो हुण जिहड़ी कीव जिहड़ी कैपिटल आ उहदे उत्ते लगातार जिहड़े अटैक हो रहे आ ते अटैक जिहड़े करने स्टार्ट कर दित्ते आ ते पूरी जिहड़ी रात लंघ के हटी आ लगातार अटैक जिहड़ा हो रहा आ कीव दे उत्ते।
ਅਤੇ ਇਹਦੇ ਤੋਂ ਇਲਾਵਾ ਬਾਕੀ ਜਿਹੜੇ ਅਜੇ ਵੀ ਪਤਾ ਲੱਗ ਰਿਹਾ ਵੀ ਜਿੱਥੇ ਜਿੱਥੋਂ ਦੀ ਜਿਹੜੀਆਂ ਗੱਡੀਆਂ ਜਾ ਰਹੀਆਂ ਲੰਘ ਕੇ ਉੱਥੇ ਉੱਥੇ ਜਿਹੜੇ ਘਰ ਆਲੇ ਦੁਆਲੇ ਹੈਗੇ ਆ ਘਰਾਂ ਨੂੰ ਅੱਗ ਲੱਗੀ ਜਾ ਰਹੀ ਹੈ, ਧੂੰਆਂ ਜਿਹੜਾ ਦਿਖ ਰਿਹਾ ਉੱਤੇ ਸੈਟੇਲਾਈਟ ਦੇ ਵਿੱਚ ਕਾਫੀ ਜ਼ਿਆਦਾ। ਅਗਲੀ ਅਪਡੇਟ ਦੇ ਸਾਧਨ ਗੱਲ ਕਰੀਏ ਆਸਟ੍ਰੇਲੀਆ ਦੀ, ਆਸਟ੍ਰੇਲੀਆ ਮਿਸਾਈਲਾਂ ਜਿਹੜੀਆਂ ਦੇਣ ਜਾ ਰਿਹਾ ਜੀ ਯੂਕਰਾਇਨ ਨੂੰ, ਅਤੇ ਇਹਦੀ ਜਿਹੜੀ ਟੋਟਲ ਕੀਮਤ ਮਿਸਾਈਲਾਂ ਦੀ $50 million ਦੱਸੀ ਜਾ ਰਹੀ ਹੈ। ਅਤੇ CNN ਦੀ ਹਿਸਾਬ ਦੇ ਨਾਲ ਅੱਜ ਜਿਹੜੀ ਉੱਥੇ ਦੇ ਮਿਨਿਸਟਰ ਨੇ ਇੱਕ ਅਨਾਊਂਸਮੈਂਟ ਕੀਤੀ ਹੈ ਸਕੌਟ ਮੈਰੂਸਨ ਨੇ ਵੀ ਅਸੀਂ ਯੂਕਰਾਇਨ ਦੀ ਹੈਲਪ ਕਰਾਂਗੇ ਅਤੇ ਉਹਨੂੰ ਮਿਸਾਈਲਾਂ ਵਗੈਰਾ ਦੇਵਾਂਗੇ। ਅਤੇ ਵੀਰੋ ਤੁਹਾਨੂੰ ਦੱਸ ਦਈਏ ਕਿ ਉੱਥੇ ਇਸ ਵਕਤ ਯੂਕਰਾਇਨ ਦੇ ਕਾਫੀ ਜਿਹੜੇ ਸ਼ਹਿਰ ਐਸੇ ਜਿਹਨਾਂ ਵਿੱਚ ਜਿਹੜੇ ਸਾਇਰਨ ਜਿਹੜਾ ਵੱਜ ਰਿਹਾ ਲਗਾਤਾਰ। ਇਹ ਸਾਇਰਨ ਜਿਹੜਾ ਹੁੰਦਾ ਐਂਟੀ ਏਰੀਏ ਐਂਟੀ ਏਅਰ ਜਿਹੜੀ ਪਲੇਨ ਜਿਹੜੀ ਹੁੰਦੀ ਆ ਉਹਦਾ ਸਾਇਰਨ ਹੁੰਦਾ ਜਦੋਂ ਕਿਸੇ ਦੂਸਰੇ ਦੇਸ਼ ਦਾ ਜਹਾਜ਼ ਜਾਂ ਕੋਈ ਚੀਜ਼ ਐਂਟਰ ਕਰਦੀ ਹੈ ਅਤੇ ਜਿਹੜੇ ਸਾਇਰਨ ਇਹ ਵੱਜਣ ਲੱਗ ਜਾਂਦੇ ਆ ਸ਼ਹਿਰਾਂ ਦੇ ਵਿੱਚ। ਅਤੇ ਲਗਾਤਾਰ ਕਾਫੀ ਸ਼ਹਿਰਾਂ ਦੇ ਵਿੱਚ ਜਿਹੜੇ ਇਹ ਸਾਇਰਨ ਸਵੇਰ ਦੇ ਵੱਜ ਰਹੇ ਆ 5 ਵਜੇ ਦੇ। ਇਸ ਤੋਂ ਇਲਾਵਾ ਅੱਜ ਸਵੇਰੇ 6:15 'ਤੇ ਇੱਕ ਜਿਹੜਾ ਮਿਲਟਰੀ ਬੇਸ ਹੈਗਾ ਜੀ ਯੂਕਰਾਇਨ ਦਾ ਉਹਨੂੰ ਤਬਾਹ ਕਰ ਦਿੱਤਾ ਗਿਆ ਹੈ ਰਸ਼ੀਆ ਦੇ ਜਿਹੜਾ ਕੋਨਵੋਏ ਉੱਧਰੋਂ ਆ ਰਿਹਾ ਉਹਦੇ ਵੱਲੋਂ। ਅਤੇ ਇਸ ਬੇਸ ਦੇ ਵਿੱਚ ਜਿਹੜਾ ਤਕਰੀਬਨ 70 ਜਿਹੜੇ ਮਿਲਟਰੀ ਦੇ ਬੰਦੇ ਸੀਗੇ ਯੂਕਰਾਇਨ ਦੇ ਜਿਨ੍ਹਾਂ ਦੀ ਮੌਤ ਹੋ ਗਈ ਆ ਇਸ ਅਟੈਕ ਦੇ ਵਿੱਚ। ਅਤੇ ਜਿਹੜਾ ਖੈਰਸਨ ਜਿਹੜਾ ਸ਼ਹਿਰ ਆ ਉੱਥੇ ਦਾ ਉਹਨੂੰ ਹੁਣ ਰੂਸ ਨੇ ਉਹਦੇ ਉੱਤੇ ਕਬਜ਼ਾ ਕਰ ਲਿਆ ਜੀ ਉਸ ਸ਼ਹਿਰ ਦੇ ਉੱਤੇ ਵੀ, ਅਤੇ ਇਸ ਵਕਤ ਉਹ ਉੱਧਰ ਰੂਸ ਦੀ ਮਿਲਟਰੀ ਦੇ ਵਿੱਚ ਆ ਗਿਆ ਆ। ਅਤੇ ਇਸ ਤੋਂ ਇਲਾਵਾ ਜੀ ਹੁਣ ਇੱਕ ਇਸ ਵਕਤ ਇੱਕ ਹੋਰ ਅਟੈਕ ਜਿਹੜਾ ਅੱਜ ਕੀਤਾ ਗਿਆ ਜਿਹੜਾ ਖਾਰਕੀਵ ਜਿਹੜਾ ਸ਼ਹਿਰ ਹੈ ਉਹਦਾ ਜਿਹੜਾ ਸੈਂਟਰ ਦਾ ਇਲਾਕਾ ਹੁੰਦਾ ਹੈ ਜੀ ਬਿਲਕੁਲ ਜਿਹੜਾ ਸੈਂਟਰ ਸਕੁਏਅਰ ਹੁੰਦਾ ਆ ਉਹਦੇ ਉੱਤੇ ਅੱਜ ਮਿਸਾਈਲ ਸਿੱਟੀ ਗਈ ਹੈ ਅਤੇ ਉਹ ਜਿਹੜਾ ਸ਼ਹਿਰ ਹੈ ਪੂਰੀ ਤਰ੍ਹਾਂ ਜਿਹੜਾ ਤਬਾਹ ਕਰ ਦਿੱਤਾ ਗਿਆ ਆ ਅਤੇ ਕਾਫੀ ਨੁਕਸਾਨ ਉਹਦੇ ਵਿੱਚ ਜਿਹੜਾ ਹੋ ਚੁੱਕਾ ਆ। ਅਤੇ ਇਸ ਵਕਤ ਟੋਟਲ ਯੂਕਰਾਇਨ ਦੇ ਵਿੱਚੋਂ ਜੀ 3,77,000 ਲੋਕ ਐਸਾ ਆ ਜਿਹੜਾ ਕਿ ਯੂਕਰਾਇਨ ਛੱਡ ਕੇ ਭੱਜ ਗਿਆ ਆ ਅਤੇ 100 ਇਹਨਾਂ ਵਿੱਚੋਂ ਜਿਹੜਾ ਆ 1,00,000 ਜਿਹੜਾ ਬੰਦਾ ਆ ਜੀ ਉਹ ਇਸ ਵਕਤ ਪੋਲੋਨੀਆ ਵਿੱਚ ਜਿਹੜਾ ਚਲੇ ਗਿਆ ਆ। ਅਤੇ ਅੱਜ ਸਵੇਰੇ 7 ਵਜੇ ਤੋਂ ਲੈ ਕੇ 9 ਵਜੇ ਦੇ ਵਿਚਕਾਰ 24,000 ਲੋਕਾਂ ਨੇ ਯੂਕਰੇਨ ਛੱਡ ਕੇ ਹੋਰ ਪਾਸੇ ਜਿਹੜੇ ਆ ਦੌੜਨ ਦੀ ਜਿਹੜੀ ਆ ਕੋਸ਼ਿਸ਼ ਕਰ ਰਹੇ ਆ। ਇਸ ਤੋਂ ਬਾਅਦ ਜਿਹੜੇ ਇਟਾਲੀਅਨ ਲੋਕ ਆ ਇਸ ਵਕਤ ਜਿਹੜੇ ਕਿ ਕੀਏਵ ਸ਼ਹਿਰ ਦੇ ਵਿੱਚ ਬੈਠੇ ਹੋਏ ਆ, ਕਾਫੀ ਇਟਾਲੀਅਨ ਜਿਹੜਾ ਬੰਦਾ ਉੱਥੇ ਬੈਠਾ ਆਪਣਾ, ਕਈ ਆਪਣਾ ਇੰਡੀਅਨ ਜਿਹੜੇ ਸਟੂਡੈਂਟਸ ਉੱਥੇ ਗਏ ਆ ਜਾਂ ਜਿਹੜੇ ਆਪਣੇ ਇੰਡੀਅਨ ਉੱਥੇ ਰਹਿ ਰਹੇ ਸੀਗੇ ਉਹ ਵੀ ਵਿੱਚ ਫਸੇ ਹੋਏ ਆ। ਅਤੇ ਇੰਡੀਅਨ ਗੌਰਮੈਂਟ ਨੇ ਅੱਜ ਇੱਕ ਵੱਡਾ ਫੈਸਲਾ ਲਿਆ, ਉਹਨਾਂ ਨੇ ਇਹ ਵੀ ਗੱਲ ਕਹੀ ਹੈ ਵੀ ਅਸੀਂ ਆਪਣੇ ਬੰਦੇ ਤਾਂ ਇੰਡੀਅਨ ਨੇ ਉੱਥੇ ਕੱਢਣਾ ਹੀ ਹੈ ਅਤੇ ਬਾਕੀ ਜਿਹੜੇ ਸਾਡੇ ਨੇਬਰਹੁੱਡ ਕੰਟਰੀਜ਼ ਆ ਪਾਕਿਸਤਾਨੀ ਆ ਜਾਂ ਜਿਹੜੇ ਆਪਣੇ ਬੰਗਲਾਦੇਸ਼ੀ ਹੋਰ ਜਿਹੜੇ ਆਲੇ ਦੁਆਲੇ ਕੰਟਰੀਜ਼ ਲੱਗਦੀਆਂ ਆ ਉਹਨਾਂ ਦੇ ਬੰਦੇ ਵੀ ਅਸੀਂ ਜਿਹੜੇ ਆਪਣੇ ਜਹਾਜ਼ ਦੇ ਵਿੱਚ ਕੱਢ ਕੇ ਲੈ ਕੇ ਆਵਾਂਗੇ। ਅਤੇ ਇਟਲੀ ਦੀ ਜਿਹੜੀ ਮਿਨਿਸਟਰ ਆ ਫਾਰਨੇਸੀਨਾ ਉਹਨਾਂ ਨੇ ਵੀ ਇਹ ਰਿਕੁਐਸਟ ਕੀਤੀ, ਉਹਨਾਂ ਨੇ ਕਿਹਾ ਵੀ ਜਿੰਨੇ ਵੀ ਇਟਾਲੀਅਨ ਲੋਕ ਹੈਗੇ ਆ ਕੀਏਵ ਸ਼ਹਿਰ ਦੇ ਵਿੱਚ ਐਟ ਏ ਟਾਈਮ ਆਪਣਾ ਜਿਹੜਾ ਸ਼ਹਿਰ ਹੈ ਛੱਡ ਕੇ ਚਲੇ ਜਾਵੋ ਉੱਥੋਂ, ਤੁਸੀਂ ਚਾਹੇ ਟ੍ਰੇਨ ਦੇ ਰਾਹੀਂ ਆ ਜਾਓ ਇੱਧਰ ਆਪਣਾ ਜਿਹੜਾ ਆ ਕੋਪਰੀ ਫੋਕ ਜਿਹੜਾ ਆ ਲੱਗਾ ਹੋਇਆ ਉੱਥੇ ਕਿਉਂਕਿ ਇਸ ਵਕਤ ਕਰਫਿਊ ਲੱਗੇ ਹੋਏ ਆ ਅਤੇ ਜਿਸ ਟਾਈਮ ਕਰਫਿਊ ਲੱਗਾ ਉਸ ਟਾਈਮ ਤੁਸੀਂ ਨਾ ਨਿਕਲੋ, ਕਰਫਿਊ ਤੋਂ ਬਾਅਦ ਜਾਂ ਪਹਿਲਾਂ ਤੁਸੀਂ ਆਪਣਾ ਆਪਣੇ ਧਿਆਨ ਦੇ ਨਾਲ ਕੀਏਵ ਸ਼ਹਿਰ ਜਿਹੜਾ ਛੱਡ ਦੇਵੋ। ਇਸ ਤੋਂ ਬਾਅਦ ਜਿਹੜੀ ਇਹ ਲੜਾਈ ਦੇ ਵਿੱਚ ਤੁਹਾਨੂੰ ਦੱਸ ਦਈਏ ਜੀ ਰਸ਼ੀਆ ਦੀ ਇਸ ਵਕਤ 5,710 ਬੰਦਾ 5,710 ਜਿਹੜਾ ਮਿਲਟਰੀ ਦਾ ਬੰਦਾ ਸੀਗਾ ਉਹਦੀ ਮੌਤ ਹੋ ਚੁੱਕੀ ਆ ਅਤੇ 200 ਜਿਹੜਾ ਬੰਦਾ ਆ ਉਹਨਾਂ ਨੇ ਉਹ ਯੂਕਰਾਇਨ ਨੇ ਉਹਨਾਂ ਦਾ ਫੜਿਆ ਹੋਇਆ ਆ। ਜੇਕਰ ਰਸ਼ੀਆ ਦੇ ਇੰਨੇ ਬੰਦੇ ਹੈਗੇ ਆ ਅਤੇ ਯੂਕਰਾਇਨ ਦੇ ਵੀ ਕਾਫੀ ਮਿਲਟਰੀ ਦੇ ਬੰਦੇ ਜਿਹੜੇ ਆ ਜੀ ਮਰ ਚੁੱਕੇ ਆ। ਇਸ ਤੋਂ ਬਾਅਦ ਜੀ ਜਿਹੜਾ ਇੱਕ ਨਵੀਂ ਰਿਪੋਰਟ ਵਿੱਚ ਪਤਾ ਲੱਗਾ ਆ ਉਹਦੇ ਵਿੱਚ ਦੱਸਿਆ ਜਾ ਰਿਹਾ ਵੀ ਜਿਹੜਾ ਰਸ਼ੀਆ ਆ ਜੀ ਉਹ ਇੱਕ ਸਪੈਸ਼ਲ ਟਾਈਪ ਜਿਹੜੇ ਬੰਬ ਚਲਾ ਰਿਹਾ ਅਤੇ ਜਿਹਨੂੰ ਬੰਬੇ ਤਰਮੋ ਬਾਰੀਕੀ ਕਹਿੰਦੇ ਆ। ਅਤੇ ਇਹ ਜਿਹੜੇ ਬੇਸਿਕਲੀ ਬੰਬ ਐਸੇ ਆ ਜਿਹੜੇ ਆਕਸੀਜਨ ਜਿਹੜੀ ਹੁੰਦੀ ਆ ਹਵਾ ਦੇ ਵਿੱਚ ਜਿੱਥੇ ਚਲਾਏ ਜਾਂਦੇ ਆ ਸਾਰੀ ਆਕਸੀਜਨ ਜਿਹੜੀ ਇਹ ਖਿੱਚ ਲੈਂਦੇ ਆ ਅਤੇ ਜਿਹੜਾ ਇਹਨਾਂ ਦਾ ਐਕਸਪੋਜ਼ਨ ਹੁੰਦਾ ਆ ਉਸ ਜਦੋਂ ਐਕਸਪੋਜ਼ ਹੁੰਦੇ ਆ ਅਤੇ ਜਿਹੜਾ ਟੈਂਪਰੇਚਰ ਹੁੰਦਾ ਬਹੁਤ ਜ਼ਿਆਦਾ ਹਾਈ ਹੋ ਜਾਂਦਾ ਉੱਥੇ ਗਰਮੀ ਬਹੁਤ ਜ਼ਿਆਦਾ ਵੱਧ ਜਾਂਦੀ ਹੈ ਅਤੇ ਇਹ ਜ਼ਿਆਦਾ ਲੰਬਾ ਟੈਂਪਰੇਚਰ ਜਿਹੜਾ ਰਹਿੰਦਾ ਇਹਨਾਂ ਦਾ ਬਾਕੀ ਬੰਬਾਂ ਦੇ ਨਾਲੋਂ ਅਤੇ ਇਹ ਬੜੇ ਖਤਰਨਾਕ ਤਰੀਕੇ ਜਿਹੜੇ ਬੰਬ ਆ। ਇਸ ਤੋਂ ਇਲਾਵਾ ਗੱਲ ਕਰਦੇ ਹਾਂ ਮਾਰੀਓ ਦਰਾਗੀ ਜੀ ਜਿਨ੍ਹਾਂ ਨੇ ਕਿਹਾ ਵੀ ਜਿਹੜੇ ਪੂਤਿਨ ਆ ਇਹਨਾਂ ਨੂੰ ਸਾਨੂੰ ਸਜ਼ਾ ਦੇਣੀ ਚਾਹੀਦੀ ਹੈ ਅਤੇ ਇਹ ਗੱਲ ਸਹੀ ਨਹੀਂ ਹੈਗੀ ਜੋ ਵੀ ਹੋ ਰਿਹਾ ਆ ਅਤੇ ਸਾਨੂੰ ਕੋਈ ਵੱਡਾ ਸਟੈਪ ਲੈਣਾ ਚਾਹੀਦਾ ਇਹਨਾਂ ਦੇ ਉੱਤੇ। ਇਸ ਤੋਂ ਬਾਅਦ ਵੀਰੋ ਗੱਲ ਕਰਦੇ ਹਾਂ ਜੀ ਇੱਕ ਹੋਰ ਅਪਡੇਟ ਦੀ। ਯੂਕਰਾਇਨ ਦੇ ਵਿੱਚ ਇਸ ਵਕਤ ਜਿਹੜੇ ਨਿਊਕਲੀਅਰ ਪਾਵਰ ਪਲਾਂਟ ਜਿਹੜੇ ਆ ਬਣੇ ਹੋਏ ਆ ਅਤੇ ਜਿਹੜੀ ਨਵੀਂ ਪ੍ਰੋਬਲਮ ਇਹ ਆ ਵੀ ਨਿਊਕਲੀਅਰ ਪਾਵਰ ਪਲਾਂਟ ਦੇ ਉੱਤੇ ਜੇਕਰ ਰਸ਼ੀਆ ਹਮਲਾ ਕਰ ਦਿੰਦਾ ਆ ਉਸ ਵਕਤ ਕੀ ਅਸਰ ਹੋ ਸਕਦਾ ਪੂਰੀ ਦੁਨੀਆ ਦੇ ਉੱਤੇ। ਵੀਰੋ ਜਿਹੜੇ ਨਿਊਕਲੀਅਰ ਪਾਵਰ ਪਲਾਂਟ ਹੁੰਦੇ ਆ ਜਿਹਨਾਂ ਵਿੱਚ ਰੇਡੀਓ ਐਕਟਿਵ ਜਿਹੜੀਆਂ ਕਿਰਨਾਂ ਹੁੰਦੀਆਂ ਰੇਂਜਸ ਹੁੰਦੀਆਂ ਉਹਨਾਂ ਦੀਆਂ ਅਤੇ ਜੇਕਰ ਜਿਹੜੇ ਨਿਊਕਲੀਅਰ ਪਾਵਰ ਪਲਾਂਟ ਵਿੱਚ ਜਿਹੜੀਆਂ ਰੇਡੀਓ ਐਕਟਿਵ ਜਿਹੜੀਆਂ ਕਿਰਨਾਂ ਹੁੰਦੀਆਂ ਇਹ ਬਾਹਰ ਨਿਕਲ ਜਾਣ ਅਤੇ ਹਵਾ ਦੇ ਨਾਲ ਜਿਹੜੀਆਂ ਹਵਾ ਦੇ ਨਾਲ ਟਰੈਵਲ ਇਹ ਕਰਦੀਆਂ ਅਤੇ ਇੱਕ ਜ਼ੋਨ ਤੋਂ ਦੂਜੇ ਜ਼ੋਨ ਦੇ ਵਿੱਚ ਚਲੇ ਜਾਂਦੀਆਂ ਅਤੇ ਜੇਕਰ ਇਹ ਹਵਾ ਦੇ ਨਾਲ ਟਰੈਵਲ ਕਰਨ ਤਾਂ ਸਾਰੇ ਪਾਸੇ ਇਹ ਫੈਲ ਜਾਂਦੀਆਂ। ਜਿਸ ਵਕਤ ਯੂਕਰਾਇਨ ਦੇ ਵਿੱਚ ਅੱਜ ਤੋਂ ਕਈ ਸਾਲ ਪਹਿਲਾਂ ਸ਼ਰਨੋਵਲ ਵਿੱਚ ਜਿਹੜਾ ਪਲਾਂਟ ਦਾ ਐਕਸਪਲੋਜ਼ਨ ਹੋਇਆ ਸੀ ਉਸ ਵਕਤ ਉਹਦੀ ਜਿਹੜੀਆਂ ਹਵਾਵਾਂ ਸੀਗੀਆਂ ਪੂਰੇ ਯੂਰਪ ਦੇ ਵਿੱਚ ਰੇਡੀਅਸ ਜਿਹੜੇ ਫੈਲੇ ਸੀਗੇ। ਅਤੇ ਪਿਛਲੇ ਕੁਝ ਦਿਨ ਪਹਿਲਾਂ ਮੋਸਕਾ ਜਿਹੜੀ ਉੱਥੇ ਦੀ ਰੂਸੀਆ ਦੀ ਜਿਹੜੀ ਮਿਲਟਰੀ ਉਹਨਾਂ ਨੇ ਕਿਹਾ ਸੀਗਾ ਸ਼ਰਨੋਬਲ ਜਿਹੜਾ ਪਲਾਂਟ ਆ ਅਸੀਂ ਉਹਨੂੰ ਇੰਪੈਕਟ ਅਸੀਂ ਜਿਹੜਾ ਉਹਦੇ ਉੱਤੇ ਜੋ ਵੀ ਆਪਣਾ ਕਬਜ਼ਾ ਕਰ ਲਿਆ ਆ। ਜਿਹੜਾ ਚਰਨੋਬਲ ਉਹਨੂੰ ਹਲੇ ਬੰਦ ਕੀਤਾ ਹੋਇਆ ਕਿਉਂਕਿ ਉਹਦੇ ਅੰਦਰ ਇਸ ਵਕਤ ਇੰਨਾ ਜ਼ਿਆਦਾ ਮਟੀਰੀਅਲ ਪਿਆ ਆ ਅਤੇ ਜਿਹੜੀਆਂ ਕਿਰਨਾਂ
ਜ਼ਾਪੋਰੋਜੀਆ ਇੱਕ ਪਲਾਂਟ ਲਗਾਇਆ, ਉਹਨੂੰ ਵੀ ਉਹਦੇ ਉੱਤੇ ਵੀ ਕਬਜ਼ਾ ਕਰ ਲਿਆ ਰਸ਼ੀਆ ਨੇ। ਅਤੇ ਐਕਸਪੋਰਟ ਦੇ ਹਿਸਾਬ ਨਾਲ ਜੇਕਰ ਅਟੈਕ ਉਹਦੇ ਉੱਤੇ ਹੋ ਜਾਂਦਾ ਆ ਕਿਸੇ ਪਲਾਂਟ ਦੇ ਉੱਤੇ, ਅਤੇ ਜਿਹੜੀਆਂ ਉਹਦੀਆਂ ਜਿਹੜੀਆਂ ਰੇਡੀਓ ਐਕਟਿਵ ਜਿਹੜੀਆਂ ਉਹਦੀਆਂ ਹੁੰਦੀਆਂ ਐਟਮਸ ਜਿਹੜੇ ਹੁੰਦੇ ਆ ਬਾਹਰ ਨਿਕਲ ਆਉਂਦੇ ਆ, ਅਤੇ ਹਵਾ ਦੇ ਫੈਲਣ ਦੇ ਕਾਰਨ ਇਹ ਸਾਰੇ ਪਾਸੇ ਜਿਹੜੇ ਆ ਫੈਲ ਜਾਣੇ ਆ। ਯੂਰਪ ਵਿੱਚ ਵੀ ਆਉਣ ਦੀ ਪੂਰੀ ਪੂਰੀ ਸੰਭਾਵਨਾ ਦੀ ਬਣੀ ਆ, ਡਿਪੈਂਡ ਕਰਦਾ ਕਿੰਨੀ ਮਟੀਰੀਅਲ ਨਿਕਲਦਾ ਅੰਦਰੋਂ। ਅਤੇ ਜਿਸ ਵਕਤ ਤੇ ਵੀਰੋ ਜਿਹੜੀਆਂ ਕਿਰਨਾਂ ਜੇਕਰ ਆ ਜਾਂਦੀਆਂ ਤਾਂ ਇਹ ਫਿਰ ਕੈਂਸਰ ਜਿਹੜੀਆਂ ਪੈਦਾ ਕਰਦੀਆਂ ਸਰੀਰ ਦੇ ਵਿੱਚ, ਅਤੇ ਇਹਨੂੰ ਇਸ ਤੋਂ ਬਚ ਨਹੀਂ ਸਕਦਾ ਬੰਦਾ, ਕਿਉਂਕਿ ਇਹਦੇ ਤੋਂ ਕੋਈ ਵੀ ਹਵਾ ਦੇ ਵਿੱਚ ਹੁੰਦੀਆਂ ਇਹਦੇ ਤੋਂ ਬੰਦਾ ਬਚ ਨਹੀਂ ਸਕਦਾ। ਅਤੇ ਪ੍ਰੋਬਲਮ ਇਹ ਵੀ ਜਿੰਨੇ ਵੀ ਪਾਪੂਲੇਸ਼ਨ ਹੈਗੀ ਆ ਸਾਰਿਆਂ ਉੱਤੇ ਇਹ ਖਤਰਾ ਜਿਹੜਾ ਬਣ ਸਕਦਾ ਆ। ਅਤੇ ਉਮੀਦ ਕਰਦੇ ਹਾਂ ਵੀ ਐਸਾ ਕੋਈ ਸਟੈਪ ਨਾ ਲਵੇ ਉੱਥੇ ਦੀ ਮਿਲਟਰੀ, ਕਿਉਂਕਿ ਬਹੁਤ ਨੁਕਸਾਨ ਹੋ ਜਾਣਾ ਲੋਕਾਂ ਦਾ, ਖਾਸ ਕਰ ਯੂਰਪ ਵਾਲਿਆਂ ਦਾ। ਇਸ ਤੋਂ ਬਾਅਦ ਗੱਲ ਕਰਦੇ ਹਾਂ ਅਗਲੀ ਅਪਡੇਟ ਦੀ। ਇਟਲੀ ਦੇ ਵਿੱਚ 300 ਯੂਰੋ ਦੇ ਵਿੱਚ ਜਿਹੜੇ ਆ ਜੀ ਫੇਕ ਗ੍ਰੀਨ ਪਾਸ ਜਿਹੜੇ ਆ ਵੇਚ ਰਹੇ ਸੀਗੇ, ਅਤੇ ਫੈਮਿਲੀ ਜਿਹੜੀਆਂ ਸੀਗੀਆਂ ਲੋਕ ਖਰੀਦ ਰਹੇ ਸੀਗੇ ਇਹਨਾਂ ਦੇ ਕੋਲ, ਅਤੇ ਇਹ ਓਪਰੇਸ਼ਨ ਜਿਹੜਾ ਪੁਲਿਸ ਨੇ ਫੜਿਆ ਆ। ਅਤੇ ਪੂਰੀ ਇਟਲੀ ਵਿੱਚ ਜਿਹੜਾ ਇਹ ਕੰਮ ਚੱਲ ਰਿਹਾ ਸੀਗਾ, ਕਾਫੀ ਵੱਡੇ ਲੈਵਲ ਦੇ ਉੱਤੇ 300 ਯੂਰੋ ਵਿੱਚ ਗ੍ਰੀਨ ਪਾਸ ਜਿਹੜਾ ਵਿਕਦਾ ਸੀਗਾ, ਅਤੇ ਇਹਨੂੰ ਹੁਣ ਰੋਕ ਲਿਆ ਗਿਆ ਇਸ ਕੰਮ ਨੂੰ। ਸੋ ਤੁਸੀਂ ਵੀ ਇਸ ਗੱਲ ਦਾ ਧਿਆਨ ਰੱਖਣਾ, ਜੇਕਰ ਤੁਹਾਨੂੰ ਕੋਈ ਵੇਚਦਾ ਗ੍ਰੀਨ ਪਾਸ ਅਤੇ ਖਰੀਦਣਾ ਨਹੀਂ ਤੁਸੀਂ, 300 ਯੂਰੋ ਦੇ ਵਿੱਚ ਗ੍ਰੀਨ ਪਾਸ ਜਿਹੜਾ ਤੀਜੀ ਡੋਜ਼ ਵਾਲਾ ਮਿਲ ਜਾਂਦਾ ਲੋਕਾਂ ਨੂੰ। ਇਸ ਤੋਂ ਬਾਅਦ ਵੀਰੋ ਅੱਜ 1 ਮਾਰਚ ਆ, ਅੱਜ ਤੋਂ ਕੁਛ ਵੱਡੇ ਜਿਹੜੇ ਕਾਨੂੰਨ ਜਿਹੜੇ ਆ ਲਾਗੂ ਹੋ ਚੁੱਕੇ ਆ। 1 ਮਾਰਚ ਤੋਂ ਜਿੰਨੇ ਵੀ ਕੰਟਰੀਜ਼ ਹੈਗੀਆਂ ਯੂਰਪੀਅਨ ਯੂਨੀਅਨ ਤੋਂ ਬਾਹਰ ਲੀਆਂ, ਉਹਨਾਂ ਵਾਸਤੇ ਸੇਮ ਉਹੀ ਰੂਲ ਲਾਗੂ ਹੋਣੇ ਆ। ਇਟਲੀ ਵਿੱਚ ਐਂਟਰੀ ਦੇ ਵਾਸਤੇ ਜੋ ਰੂਲ ਇਸ ਵਕਤ ਯੂਰਪ ਦੇ ਵਾਸਤੇ ਆ, ਸੋ ਹੁਣ ਕੁਆਰੰਟਾਈਨ ਹੋਣ ਦੀ ਲੋੜ ਇਟਲੀ ਵਿੱਚ ਨਹੀਂ ਕਿ ਜੇਕਰ ਕੋਈ ਬੰਦਾ ਬਾਹਰੋਂ ਆਉਂਦਾ ਆ। ਅਤੇ ਇਸ ਮਹੀਨੇ ਜਿਹੜੀ ਐਮਰਜੈਂਸੀ ਹੈ ਖਤਮ ਹੋਣ ਦੀ ਸੰਭਾਵਨਾ ਬਣੀ ਹੋਈ 31 ਮਾਰਚ 2022 ਤੱਕ। ਅਤੇ ਇਸ ਤੋਂ ਇਲਾਵਾ ਬਾਕੀ ਆਸਟ੍ਰੇਲੀਆ ਦੇ ਵਿੱਚ 9 ਲੋਕਾਂ ਦੀ ਜਾਨ ਚਲੀ ਗਈ ਹੈ, ਅਤੇ 40,000 ਬੰਦਾ ਜਿਹੜਾ ਹੈ ਜੀ ਇਹਨਾਂ ਨੂੰ ਬਚਾਇਆ ਗਿਆ ਹੈ, ਕਿਉਂਕਿ ਆਸਟ੍ਰੇਲੀਆ ਦੇ ਵਿੱਚ ਹੜ੍ਹ ਆ ਚੁੱਕੇ ਆ ਅਤੇ ਬਹੁਤ ਹਾਲਾਤ ਉੱਤੇ ਖਰਾਬ ਹੋ ਗਏ ਆ। ਮੀਂਹ ਜ਼ਿਆਦਾ ਪੈਣ ਦੇ ਨਾਲ ਬਹੁਤ ਲੋਕ ਜਿਹੜੇ ਆ ਬੇਘਰ ਉੱਥੇ ਹੋ ਚੁੱਕੇ ਆ ਜੀ। ਸੋ ਬਾਕੀ ਵੀਰੋ ਇਹ ਸੀਗੇ ਜੀ ਆਪਣੀ ਅੱਜ ਦੀਆਂ ਕੁਝ ਨਵੀਆਂ ਅਪਡੇਟਸ। ਜੇ ਤੁਹਾਨੂੰ ਖਬਰਾਂ ਚੰਗੀਆਂ ਲੱਗੀਆਂ ਤਾਂ ਇੱਕ ਲਾਈਕ ਜ਼ਰੂਰ ਕਰ ਦਿਆ ਕਰੋ, ਜੇ ਚੈਨਲ ਤੁਸੀਂ ਸਬਸਕ੍ਰਾਈਬ ਨਹੀਂ ਕੀਤਾ ਜ਼ਰੂਰ ਕਰ ਲਿਆ ਕਰੋ। ਅੱਜ ਵਾਸਤੇ ਨਹੀਂ ਆ ਜੀ, ਮਿਲਦੇ ਹਾਂ ਆਪਾਂ ਹੁਣ ਕੱਲ੍ਹ ਦੀਆਂ ਅਪਡੇਟ ਦੇ ਨਾਲ। ਆਪਣੇ ਤਾਂ ਆਪਣੇ ਪਰਿਵਾਰ ਦਾ ਖਿਆਲ ਰੱਖਿਓ, ਅਤੇ ਅਸੀਂ ਇਹ ਉਮੀਦ ਕਰਦੇ ਹਾਂ ਵੀ ਲੜਾਈ ਜਿਹੜੀ ਹੈ ਜਲਦੀ ਸ਼ਾਂਤ ਹੋ ਜਾਵੇ। ਸੋ ਤਦ ਦਾ ਸਭ ਦਾ ਬਹੁਤ ਬਹੁਤ ਧੰਨਵਾਦ ਜੀ ਉਹ ਤੱਕ।